संत खिले तुम संग गोपाला, संत खिले तुम संग गोपाला, तू संतन की करे प्रतिपाला। Amen.
संग गोपाला
Vakre, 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 vakre.
प्रतिपाला संत के ले तुम संग
Lock it in, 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 lock
What's up?
Thank you.
Watch you, watch you, watch you, watch you, watch you.
Grip, rock, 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 grip, rock
ਗੁਰੂ ਨੇ ਕਿਰਪਾ ਕੀਤੀ ਹੈ ਕਿ ਸਾਧ ਸੰਗਤ ਦੀਆਂ ਘੜੀਆਂ ਬਖਸ਼ੀਆਂ। ਅਤੇ ਮਹਾਰਾਜ ਦੱਸਦੇ ਨੇ, ਕਹਿੰਦੇ ਕਿ ਜਦੋਂ ਅਸੀਂ ਸੰਗਤ ਵਿੱਚ ਆ ਕੇ ਬੈਠ ਜਾਂਦੇ ਹਾਂ, ਮਾਲਕ ਸਾਡੇ 'ਤੇ ਤਰਸ ਕਰਕੇ ਸਾਨੂੰ ਸੰਗਤ ਦੀਆਂ ਘੜੀਆਂ ਬਖਸ਼ ਦਿੰਦਾ। ਮਹਾਰਾਜ ਦੇਖਦੇ ਜੇ ਵੱਡੇ ਭਾਗ ਹੋਣ ਫਿਰ ਹੀ ਸਤਸੰਗਤ ਦੀਆਂ ਘੜੀਆਂ ਮਿਲਦੀਆਂ। ਕਹਿੰਦੇ ਵੱਡੇ ਭਾਗੀ ਸਤਸੰਗਤ ਪਾਵੇ, ਭਾਗਹੀਨ ਭਰਮ ਝੋਟਾ ਖਾਵੇ। ਵੱਡੇ ਭਾਗ ਹਨ ਕਿ ਜੋ ਕਿ ਸੰਗਤ ਦੀਆਂ ਘੜੀਆਂ ਵਿੱਚ ਆ ਕੇ ਬੈਠ ਗਏ ਹਾਂ। ਅਤੇ ਮਹਾਰਾਜ ਦੱਸਦੇ ਹਨ, ਕਹਿੰਦੇ ਕਿ ਜਦੋਂ ਸੰਗਤ ਵਿੱਚ ਆ ਕੇ ਕਰਨਾ ਕੀ ਹੈ, ਸੰਗਤ ਵਿੱਚ ਬੈਠ ਕੇ ਕਰਨਾ ਕੀ ਹੈ, ਉਸ ਪਰਮਾਤਮਾ ਦੇ ਗੁਣ ਗਾਣੇ, ਸਿਮਰਨ ਕਰਨਾ। ਪਰ ਜੇ ਸੰਗਤ ਵਿੱਚ ਬੈਠ ਕੇ ਵੀ ਗੁਣ ਨਹੀਂ ਗਾ ਰਹੇ, ਰਸਮਾਂ ਦੁਆਰਾ ਨਹੀਂ ਬੋਲ ਰਹੇ, ਕੰਨਾਂ ਦੁਆਰਾ ਨਹੀਂ ਸੁਣ ਰਹੇ, ਮਹਾਰਾਜ ਕਹਿੰਦੇ ਸੰਗਤ ਵਿੱਚ ਬੈਠਿਆਂ ਵੀ ਅਸੀਂ ਗੈਰ ਹਾਜ਼ਰ ਹਾਂ। ਮਹਾਰਾਜ ਦੱਸਦੇ ਨੇ, ਕਹਿੰਦੇ ਸੰਗਤ ਵਿੱਚ ਬੈਠ ਕੇ ਅਸੀਂ ਰਸਨਾ ਦੁਆਰਾ ਬੋਲ ਕੇ ਕੰਨਾਂ ਦੁਆਰਾ ਸੁਣਨਾ। ਮਹਾਰਾਜ ਕਹਿੰਦੇ ਰਸਨਾ ਗਾਈਏ, ਹਰ ਸ਼੍ਰਵਣੀ ਸੁਣੀਏ ਸੇ ਉਦਰੇ ਮੀਤਾ। ਜਦੋਂ ਅਸੀਂ ਰਸਨਾ ਦੁਆਰਾ ਬੋਲ ਕੇ ਕੰਨਾਂ ਦੁਆਰਾ ਸੁਣਾਂਗੇ, ਫਿਰ ਹੀ ਸਾਡਾ ਪਾਰ ਉਤਾਰਾ ਹੋਣਾ, ਫਿਰ ਹੀ ਭਾਉ ਸਾਗਰ ਦਾ ਗੇੜਾ ਜਿਹੜਾ ਪਾਰ ਲੰਘਿਆ ਜਾਣਾ। ਤਾਂ ਜਦੋਂ ਵੀ ਸਤਸੰਗਤ ਵਿੱਚ ਬੈਠਦੇ ਹੋ, ਕੋਸ਼ਿਸ਼ ਕਰੀਏ ਕਿ ਰਸਨਾ ਦੁਆਰਾ ਬੋਲੀਏ, ਕੰਨਾਂ ਦੁਆਰਾ ਸੁਣੀਏ, ਉਸ ਮਾਲਕ ਦੇ ਗੁਣ ਗਾਈਏ। ਸੰਗਤ ਵਿੱਚ ਆ ਕੇ ਹੀ ਸਾਡੇ ਮਨ ਦੀ ਮੈਲ ਉਤਰਦੀ, ਕਿਉਂਕਿ ਸਾਡੇ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ ਵਿਚਾਰਾਂ ਦੀ। ਅਤੇ ਮਹਾਰਾਜ ਸਮਝਾਉਣਾ ਕਰਦੇ, ਕਹਿੰਦੇ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ ਹੋ। ਇਹ ਕਾਲਾ ਸ਼ਾਹ ਹੋ ਚੁੱਕਾ ਹੈ, ਅਤੇ ਸੰਗਤ ਨੂੰ ਸਰੋਵਰ ਕਹਿ ਦਿੱਤਾ ਗਿਆ। ਮਹਾਰਾਜ ਕਹਿੰਦੇ ਸੰਗਤ ਵਿੱਚ ਆ ਕੇ ਹੀ ਕਹਿੰਦੇ ਆਪਣੇ ਮਨ ਦੀ ਮੈਲ ਉਤਰਦੀ ਹੈ। ਸੰਗਤ ਵਿੱਚ ਆ ਕੇ ਉਸ ਪਰਮਾਤਮਾ ਦਾ ਭੇਦ ਆਉਂਦਾ ਹੈ, ਕਿਉਂਕਿ ਸੰਗਤ ਵਿੱਚ ਹੀ ਭੇਦ ਦੱਸਿਆ ਜਾਂਦਾ ਉਸ ਪਰਮਾਤਮਾ ਦਾ। ਅਤੇ ਮਹਾਰਾਜ ਸਮਝਾਉਣਾ ਕਰਦੇ ਆ, ਕਹਿੰਦੇ ਸਤ ਸੰਗਤ ਕੈਸੀ ਜਾਣੀ ਹੈ, ਜਿੱਥੇ ਇੱਕੋ ਨਾਮ ਵਿਖਾਣੀ ਹੈ। ਕਹਿੰਦੇ ਜਿੱਥੇ ਉਸ ਪਰਮਾਤਮਾ ਦੇ ਨਾਮ ਦੀ ਗੱਲ ਕੀਤੀ ਜਾਂਦੀ ਹੈ, ਉਸ ਪਰਮਾਤਮਾ ਦਾ ਭੇਦ ਦੱਸਿਆ ਜਾਂਦਾ ਹੈ, ਸਾਡੇ ਮਨ ਦੀ ਕਹਾਣੀ ਸੁਣਾਈ ਜਾਂਦੀ ਹੈ, ਦੱਸਿਆ ਜਾਂਦਾ ਕਿ ਅਸੀਂ ਆਏ ਕਿੱਥੋਂ ਹਾਂ, ਜਾਣਾ ਕਿੱਥੇ ਹੈ, ਪਰਮਾਤਮਾ ਤੋਂ ਕਿੱਦਾਂ ਵਿਛੜੇ ਸੀ, ਮਿਲਣਾ ਕਿੱਦਾਂ, ਅਤੇ ਸਾਨੂੰ ਜਿਹੜਾ ਮਨੁੱਖੀ ਜਾਵਾਂ ਮਿਲਿਆ ਇਹ ਉਸ ਵਾਹਿਗੁਰੂ ਨੂੰ ਮਿਲਣ ਵਾਸਤੇ ਮਿਲਿਆ ਹੋਇਆ। ਅਤੇ ਮਹਾਰਾਜ ਸਮਝਾਉਣਾ ਕਰਦੇ, ਕਹਿੰਦੇ ਭਈ ਪ੍ਰਾਪਤ ਮਨੁੱਖ ਦਿਓਹਰੀ ਆ, ਗੋਬਿੰਦ ਮਿਲਣ ਕੀ ਇਹ ਤ੍ਰਿਵਰੀ। ਗੁਰਮੁਖੋ ਇਹ ਵਾਰੀ ਹੈ ਸਾਡੀ ਉਸ ਪਰਮਾਤਮਾ ਨੂੰ ਮਿਲਣ ਦੀ। ਸਾਨੂੰ ਕਈ ਜਨਮ ਹੋ ਗਿਆ ਉਸ ਮਾਲਕ ਤੋਂ ਵਿਛੜਿਆ ਨੂੰ, ਉਸ ਪਰਮਾਤਮਾ ਤੋਂ ਵਿਛੜਿਆ ਨੂੰ। ਅਤੇ ਮਹਾਰਾਜ ਸਮਝਾਉਣਾ ਕਰਦੇ, ਕਹਿੰਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਈ। ਕਹਿੰਦੇ ਕਈ ਯੁੱਗ ਹੋ ਗਏ ਤੁਹਾਨੂੰ ਵਿਛੜਿਆ ਨੂੰ ਉਸ ਪਰਮਾਤਮਾ ਨੂੰ, ਅਤੇ ਇੱਕ ਮਨੁੱਖੀ ਜਾਮਾ ਹੀ ਹੈ ਜਿਸ ਵਿੱਚ ਅਸੀਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਮਹਾਰਾਜ ਕਹਿੰਦੇ ਕਹਿੰਦੇ ਫਿਰ ਵੱਧ ਤੋਂ ਵੱਧ ਕੋਸ਼ਿਸ਼ ਕਰੀਏ, ਭੇਦ ਲਈਏ, ਕਿਉਂਕਿ ਦਿਨ ਬਰ ਦਿਨ ਸਾਡੀ ਉਮਰ ਘਟਦੀ ਜਾ ਰਹੀ। ਮਹਾਰਾਜ ਦੱਸਦੇ ਕਹਿੰਦੇ ਔਲ ਘਟੈ ਦਿਨਸਰੈ ਨਾਰੇ, ਮਨ ਗੁਰਮਿਲ ਕਾਸ ਵਾਰੇ। ਅਸੀਂ ਗੁਰੂ ਨੂੰ ਮਿਲ ਕੇ ਕਾਸ ਵਾਰੀ, ਕਿਹੜਾ ਕਾਜ ਕਿ ਉਸ ਪਰਮਾਤਮਾ ਨੂੰ ਮਿਲਣਾ, ਉਹ ਸਾਡਾ ਕਾਜ ਹੈ, ਕਾਰਜ ਹੈ, ਉਹ ਸਵਾਰਨਾ ਕਹਿੰਦੇ ਹਾਂ ਗੁਰੂ ਨੂੰ ਮਿਲ ਕੇ। ਅਤੇ ਗੁਰੂ ਦਿੰਦਾ ਕੀ ਕਹਿੰਦੇ, ਸ਼ਬਦ ਗੁਰੂ ਦਿੰਦਾ, ਕਹਿੰਦੇ ਜੋ ਸ਼ਬਦ ਦਿੰਦਾ ਸੀ ਸ਼ਬਦ ਦਾ ਅਭਿਆਸ ਕਰਨਾ ਹੁੰਦਾ। ਜਿੱਦਾਂ ਹੁਣ ਅਸੀਂ ਸੰਗਤ ਵਿੱਚ ਆਏ, ਸ਼ਬਦ ਦਾ ਅਭਿਆਸ ਕਰ ਰਹੇ ਸੀ, ਸ਼ਬਦ ਦਾ ਅਭਿਆਸ ਕਰਕੇ ਹੀ ਮਨ ਨੂੰ ਨਿਰਮਲ ਕਰਨਾ। ਪਰ ਕਹਿੰਦੇ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਅਤੇ ਅਸੀਂ ਕੋਸ਼ਿਸ਼ ਕਰਨੀ ਕਿ ਤੁਰਦਿਆਂ ਫਿਰਦਿਆਂ ਅਭਿਆਸ ਜਾਰੀ ਰੱਖਣਾ, ਕਰਦੇ ਰਹਿਣਾ, ਸਿਮਰਨ ਕਰਦੇ ਰਹਿਣਾ, ਕਿ ਉਹਨੂੰ ਭੁੱਲਣਾ ਨਹੀਂ ਪਰਮਾਤਮਾ ਨੂੰ, ਉਹਦੇ ਗੁਣ ਗਾਉਂਦੇ ਰਹਿਣਾ ਤੁਰਦੇ ਫਿਰਦੇ। ਜਿਹਨੂੰ ਮਹਾਰਾਜ ਦੱਸਦੇ ਕਹਿੰਦੇ ਊਠ ਸੁਖੀਆ ਬੈਠ ਸੁਖੀਆ, ਕਿ ਜਦੋਂ ਅਸੀਂ ਉਸ ਪਰਮਾਤਮਾ ਦੇ ਗੁਣ ਗਾਉਂਦੇ ਹਾਂ ਸਾਨੂੰ ਸੁੱਖ ਮਿਲਦਾ, ਭੇਦ ਆਉਂਦਾ, ਉਹ ਪਰਮਾਤਮਾ ਸੁੱਖ ਬਖਸ਼ਦਾ ਸਾਨੂੰ। ਫਿਰ ਜੇ ਸਾਡਾ ਮਨ ਵਿਚਾਰਾਂ ਤੋਂ ਰਿਹਾ ਤਾਂ ਇਹਦਾ ਸਾਨੂੰ ਸੁੱਖ ਮਿਲਦਾ ਫਿਰ ਉਸ ਟਾਈਮ 'ਤੇ। ਪਰ ਜੇ ਸਾਡੇ ਮਨ ਵਿਚਾਰਾਂ ਦੀ ਮੈਲ ਲੱਗੀ ਹੁੰਦੀ ਹੈ, ਫਿਰ ਫਿਕਰ ਸੈਂਸ ਇਹ ਚੱਲਦੇ ਰਹਿੰਦੇ ਆ। ਸਿਮਰਨ ਅਸੀਂ ਤਾਂ ਕਰਨਾ ਕਿ ਸਾਡਾ ਮਨ ਵਿਚਾਰਾਂ ਤੋਂ ਰਹਿਤ ਹੋ ਜਾਵੇ। ਜੋ ਸਾਡਾ ਮਾਰਗ ਹੈ, ਜਿਸ ਮਾਰਗ 'ਤੇ ਹੀ ਪਹੁੰਚਣਾ, ਉਹ ਕੀ ਉਸ ਪਰਮਾਤਮਾ ਨੂੰ ਮਿਲਣਾ। ਤਾਂ ਕੋਸ਼ਿਸ਼ ਕਰੀਏ, ਸੰਗਤ ਵਿੱਚ ਜੁੜਿਆ ਕਰੀਏ, ਮਾਲਕ ਕਿਰਪਾ ਕਰੇ, ਵੱਡੇ ਭਾਗ ਆਣ ਕੇ ਕਿਰਪਾ ਕੀਤੀ, ਵਾਹਿਗੁਰੂ ਨੇ ਸਤਸੰਗਤ ਦੀਆਂ ਘੜੀਆਂ ਬਖਸ਼ੀਆਂ ਹਨ।
ਆਓ ਸਾਰੇ ਆਨੰਦ ਸਾਹਿਬ ਦਾ ਪਾਠ ਕਰਕੇ ਕੀਰਤਨ ਦੁਆਰਾ ਫਿਰ ਸਮਾਪਤੀ ਕਰਦੇ ਹਾਂ। ਰਾਮ ਕਲੀ ਮਹਲਾ ਤੀਜਾ ਆਨੰਦ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਮਨ ਵਧੀਆ ਰਾਗ ਰਤਨ ਪਰਿਵਾਰ ਪਰੀਆਂ ਸਬਦ ਗਾਵਣੀਆਂ ਗਾਓ ਹਰੀ ਕੇ ਰਾਮ ਜਿਨੀ ਹਸਾਇਆ ਕਰ ਨਾਮ ਹੋਆ ਸਤਿਗੁਰੂ ਨੇ ਪਾਇਆ ਮਨ ਮੇਰੇ ਆਤਮ ਸਦਾ ਰਹੋ ਹਰ ਨਾਮੇ ਹਰ ਨਾਲ ਰਹੋ ਤੂੰ ਮਨ ਮੇਰੇ ਤੂੰ ਸਭ ਪਾਇਆ ਅੰਗੀਕਾਰ ਕਰੇ ਤੇਰਾ ਹਾਲ ਸਭ ਨਾਗਲਾ ਸਮਰਤ ਸੁਆਮੀ ਸੋ ਕਿਉਂ ਮਨ ਸਾਰੇ ਕਰ ਮਨ ਮੇਰੇ ਸਦਾ ਰਹੋ ਹਰ ਨਾਮੇ ਸਾਚੇ ਸਾਰੇ ਨਹੀਂ ਕਰਦੇ ਹੈ ਕਰਦਾ ਤੇਰੇ ਸੋ ਕੁਛ ਹੈ ਤੇਰੇ ਸੋ ਪਾਵੇ ਸਦਾ ਸਦਾ ਤੇਰੀ ਨਾਮ ਮਨ ਸਾਰੇ ਨਾਮ ਦਿਲ ਕਰੇ ਮਨ ਵਧਿਆ ਵਾਜੇ ਸ਼ਬਦ ਕਰੇ ਸਾਰੇ ਨਾਨਕ ਸੱਚੇ ਸਾਰੇ ਕਿਆ ਨਹੀਂ ਕਰਦੇ ਹੈ ਸਾਡਾ ਨਾਮ ਮਿਲਾਇਆ ਧਾਰ ਸਾਡ ਨਾਮ ਆਧਾਰ ਮੇਰਾ ਦਿਨ ਸੁਖਾ ਸਭ ਗੁਲਾਨੀਆਂ ਕਰ ਸ਼ਾਂਤ ਸੁਖ ਭਲਿਆਇਓ ਮੇਰਾ ਜਿਨੀ ਨਾਮ ਸਦਾ ਪੁਜਾਏ ਸਦਾ ਸੁਰਬਾਣੀ ਕੀ ਸਾਗਰ ਵਿਟੋ ਜਿਤਨੀਆਂ ਏ ਵਡਿਆਈਆਂ ਸੁਣੋ ਸੰਤੋ ਸ਼ਬਦ ਰੂਪੇ ਆਰੋ ਸਾਡਾ ਨਾਮ ਮੇਰਾ ਆਧਾਰੋ ਵਾਜੇ ਮਨ ਸੁਰਤੇ ਸਾਰੇ ਕਰ ਸਾਜੇ ਸ਼ਬਦ ਵਾਜੇ ਸਾਜ ਕਰਤਾਰੀਆਂ ਅਨੰਦ ਸੁਣੋੜ ਪਾਇਓ ਸਗਲ ਬਨੋਰ ਸੂਰੇ ਵਾਰ ਬ੍ਰਹਮ ਬ੍ਰਹਮ ਪਾਇਆ ਸੇ ਸਗਲ ਸੂਰੇ ਦੁਖ ਰੋਗ ਸੰਤਾਪ ਉਤਰੇ ਪੂਰੇ ਗੁਰ ਤੇ ਰਹਿਆ ਪਰਪੂਰੇ ਵਸ ਨਾਲ ਗੁਰ ਚਰਨ ਲਾਗੇ ਵਾਜੇ ਅਨੰਦ ਮਾਤਾ ਤਾਰੇ ਆਇਆ ਨਾਮ ਤੇ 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 ਆਇ
Shakti Kaal.